ਤੁਸੀਂ ਜੇ ਕੁਝ ਚੰਗਾ ਚਾਹੁੰਦੇ ਹੋ ਇੰਡੀਆ ਦੇ ਵਿੱਚ ਕਿਉਂਕਿ ਤੁਸੀਂ ਸਭ ਇੰਡੀਆ ਤੋਂ ਬਿਲੋਂਗ ਕਰਦੇ ਹੋ ਲੋਕ ਤੁਸੀਂ ਪੰਜਾਬ ਤੋਂ ਬਿਲੋਂਗ ਕਰਦੇ ਹੋ ਤੁਸੀਂ ਸਾਰੇ ਲੋਕ ਭਾਵੇਂ ਇੰਡੀਆ ਮਤਲਬ ਮੈਂ ਪੰਜਾਬ ਪੰਜਾਬੀ ਕਮਿਊਨਿਟੀ ਤੋਂ ਬਾਹਰ ਦੀ ਵੀ ਗੱਲ ਕਰਦਾ ਹੈ ਤਾਂ ਤੁਸੀਂ ਇੰਡੀਅਨ ਜੇ ਤੁਸੀਂ ਬਾਹਰ ਰਹਿੰਦੇ ਹੋ ਅਬਰਾਡ ਦੇ ਵਿੱਚ ਜੋ ਤੁਸੀਂ ਅਸੂਲ ਉੱਥੇ ਦੇਖਦੇ ਹੋ ਉਹ ਜੇ ਤੁਸੀਂ ਚਾਹੁੰਦੇ ਹੋ ਇੰਡੀਆ 'ਚ ਵੀ ਹੋਣ ਸਫਾਈ ਹੋਵੇ ਚਾਰੇ ਪਾਸੇ ਅਤੇ ਤੁਸੀਂ ਆਪਣੇ ਘਰਦਿਆਂ ਨੂੰ ਉੱਥੇ ਬੈਠੇ ਅਵੇਅਰ ਕਰੋ ਕਿ ਤੁਸੀਂ ਇੱਕ ਡਸਟਬਿਨ ਲਾਓ ਜਿਹੜੀ ਚੀਜ਼ ਗਲੀ 'ਚ ਸੁੱਟਣੀ ਉਹ ਗਲੀ 'ਚ ਨਾ ਸੁੱਟੋ ਤੁਸੀਂ ਬਿੰਨ ਦੇ ਵਿੱਚ ਸੁੱਟੋ ਅਤੇ ਬਿੰਨ ਇਕੱਲਾ ਹੁਣ ਇਹੀ ਨਹੀਂ ਉਹ ਕਮੇਟੀਆਂ ਨੂੰ ਵੀ ਚਾਹੀਦਾ ਪਿੰਡ ਦੀ ਪੰਚਾਇਤ ਨੂੰ ਵੀ ਚਾਹੀਦਾ ਉਹ ਬਿੰਨ ਚੁੱਕਣ ਵਾਲੇ ਵੀ ਚਾਹੀਦੇ ਆ ਕੋਈ ਜਿਹੜੇ ਬਾਹਰ ਕਿਸੇ ਐਸੀ ਜਗ੍ਹਾ ਸਿੱਟ ਕੇ ਆਉਣ ਜਿੱਥੋਂ ਉਹਦੀ ਬਦਬੂ ਪਿੰਡ 'ਚ ਨਾ ਆਵੇ ਪਿੰਡ ਦੇ ਵਿੱਚ ਬਿਮਾਰੀ ਨਾ ਫੈਲੇ ਕੋਈ ਇਹ ਅਸੀਂ ਸਾਡੇ ਬੱਚੇ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਨਾਂ ਨੂੰ ਦੁੱਧ ਪਿਲਾਈ ਜਾਓ ਘਿਓ ਖਿਲਾਈ ਜਾਓ ਮੱਖਣ ਖਿਲਾਈ ਜਾਓ ਕੋਈ ਫਾਇਦਾ ਹੀ ਨਹੀਂ ਜਦੋਂ ਐਸੀ ਜਗ੍ਹਾ ਤੋਂ ਇਨਫੈਕਸ਼ਨ ਹੋਣੀ ਹੈ ਉਹ ਸਾਰਾ ਕੰਮ ਖਤਮ ਹੋ ਜਾਣਾ ਇਸ ਕਰਕੇ ਮੇਰੀ ਤੁਹਾਨੂੰ ਦਸਤਬਸਤ ਦਾ ਗੁਜ਼ਾਰਿਸ਼ ਹੈ ਇੱਕ ਤਾਂ ਪਿਓਰ ਪੰਜਾਬੀ ਜਿਹੜੇ ਕੱਟੜ ਪੰਜਾਬੀ ਹੁੰਦੇ ਆ ਕੱਟੜ ਪੰਜਾਬੀਆਂ ਤੋਂ ਇਹ ਨਹੀਂ ਮੈਂ ਕਹਿੰਦਾ ਵੀ ਤੁਸੀਂ ਕੁੜਤੇ ਪਜਾਮੇ ਪਾ ਕੇ ਤੁਰ ਲਏ ਛੱਡ ਲਓ ਤਾਂ ਪੰਜਾਬੀ ਹੋ ਗਏ ਨਹੀਂ ਜਦ ਤੱਕ ਤੁਹਾਡੀ ਆਤਮਾ ਪੰਜਾਬੀ ਨਹੀਂ ਹੈ ਜਦ ਤੱਕ ਤੁਹਾਡਾ ਦਿਲ ਪੰਜਾਬੀ ਨਹੀਂ ਹੈ ਜਦ ਤੱਕ ਅਸੀਂ ਪੰਜਾਬੀ ਨਹੀਂ ਹੋ ਸਕਦੇ ਔਰ ਅਸੀਂ ਬਾਹਰ ਨੂੰ ਬਾਹਰ ਜਾਂਦੇ ਹਾਂ ਬਾਹਰ ਸਾਨੂੰ ਸਾਰਾ ਕੁਝ ਚੰਗਾ ਲੱਗਦਾ ਕਿਉਂਕਿ ਸਿਸਟਮ ਹੈ ਉੱਥੇ ਕੋਈ ਇੱਦਾਂ ਨਹੀਂ ਵੀ ਉਹ ਧਰਤੀ ਅਸਮਾਨ ਤੋਂ ਉੱਤਰੀ ਹੋਈ ਹੈ ਕੋਈ ਕੈਨੇਡਾ ਧਰਤੀ ਜਿਹੜੀ ਹੈ ਅਮੈਰੀਕਾ ਨਿਊਜ਼ੀਲੈਂਡ ਆਸਟ੍ਰੇਲੀਆ ਕੋਈ ਅਸਮਾਨੋਂ ਉੱਤਰੇ ਹੋਏ ਨਹੀਂ ਉੱਥੇ ਇੱਕ ਰੂਲ ਹੈ ਉੱਥੇ ਇੱਕ ਸਿਸਟਮ ਹੈ ਉਹ ਜੇ ਸਿਸਟਮ ਇੰਡੀਆ 'ਚ ਕਿਉਂ ਨਹੀਂ ਬਣ ਸਕਦਾ ਉਹ ਮੈਂ ਸ਼ੁਰੂ ਕਰੂੰਗਾ ਮੈਂ ਆਪਣੇ ਆਪ ਤੋਂ ਕਿ ਮੈਂ ਸ਼ੁਰੂ ਕਰਦਾ ਮੈਂ ਨਹੀਂ ਸੁੱਟਣ ਵਾਲੇ ਲਿਫਾਫਾ ਗੰਦਾ ਆਪਣੇ ਸੜਕ ਦੇ ਉੱਤੇ ਮੈਂ ਨਹੀਂ ਕਿਸੇ ਨੂੰ ਉੱਚੀ ਬੋਲਣਾ ਮੈਂ ਮਿਊਜ਼ਿਕ ਲਾਊਡ ਨਹੀਂ ਲਾਉਣਾ ਕਿਉਂਕਿ ਮੇਰੇ ਗਵਾਂਢੀ ਡਿਸਟਰਬ ਹੋਣਗੇ ਅਤੇ ਇੱਥੇ ਰਾਤ ਨੂੰ 2-2 ਵਜੇ ਤੱਕ ਡੀ ਜੇ ਚੱਲਦੇ ਆ ਹੈ ਨਾ ਇੱਕ ਮੈਨੂੰ ਸਭ ਤੋਂ ਗੱਲ ਜਿਹੜੀ ਜ਼ਿਆਦਾ ਮੇਰੇ ਮਨ ਨੂੰ ਦੁੱਖ ਪਹੁੰਚਾਉਂਦੀ ਹੈ ਉਹ ਨਿੰਦਰ ਇਹ ਹੈ ਪ੍ਰਭਾਤ ਫੇਰੀਆਂ ਨਿਕਲਦੀਆਂ ਨੇ ਹਾਂਜੀ ਹਾਂ ਬਹੁਤ ਖੁਸ਼ੀ ਹੁੰਦੀ ਹੈ ਸਵੇਰੇ ਸਵੇਰੇ ਸ਼ਬਦ ਕੀਰਤਨ ਹੁੰਦਾ ਜਾ ਰਿਹਾ ਨਵੇਂ ਬੱਚੇ ਬੜੇ ਐਕਸਾਈਟਮੈਂਟ ਦੇ ਨਾਲ ਜਾ ਰਹੇ ਨੇ ਉਹਨਾਂ ਨੂੰ ਪਤਾ ਲੱਗ ਰਿਹਾ ਸਾਡਾ ਕਲਚਰ ਕੀ ਹੈ ਸਾਡਾ ਸਿੱਖਿਜ਼ਮ ਕੀ ਹੈ ਸਾਡਾ ਅਸੀਂ ਕਿਵੇਂ ਸੈਲੀਬ੍ਰੇਟ ਕਰਨਾ ਹੈ ਇਹ ਗੁਰਪੁਰਬ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੁਰੂ ਨਾਨਕ ਦੇਵ ਜੀ ਦਾ ਗੁਰੂ ਅਮਰਦਾਸ ਮਹਾਰਾਜ ਜੀ ਦਾ ਕਿਵੇਂ ਸੈਲੀਬ੍ਰੇਟ ਕਰਨਾ ਪਰ ਇੱਕ ਹੋਰ ਜਿਹੜਾ ਨਵਾਂ ਕੰਮ ਚੱਲਿਆ ਪ੍ਰਭਾਤ ਫੇਰੀਆਂ 'ਚ ਬੰਬ ਚਲਾਉਣਾ ਹੈ ਨਾ ਇੱਕ ਤਾਂ ਹੁੰਦਾ ਵੀ ਦੀਵਾਲੀ ਸਾਲ ਬਾਅਦ ਆਉਂਦੀ ਹੈ ਉਹ ਵੀ ਅਸੀਂ ਲੋਕਾਂ ਨੂੰ ਰਿਕੁਐਸਟ ਕਰਦੇ ਮੈਂ ਕਦੇ ਬੰਬ ਨਹੀਂ ਚਲਾਉਂਦਾ ਘਰ ਨਾ ਮੈਂ ਬਚਪਨ 'ਚ ਚਲਾਇਆ ਨਾ ਮੱਝ ਚਲਾਉਣਾ ਪੋਲਿਊਸ਼ਨ ਫ੍ਰੀ ਦੀਵਾਲੀ ਸੈਲੀਬ੍ਰੇਟ ਵੈਸੇ ਵੀ ਮੈਨੂੰ ਬੰਬਾਂ ਤੋਂ ਇਹ ਬੰਬਾਰੀ ਤਾਂ ਉਦੋਂ ਹੀ ਹੁੰਦੀ ਹੈ ਜਦੋਂ ਜਾਨ ਲੈਣੀ ਹੈ ਕਿਸੇ ਦੀ ਅਤੇ ਖੁਸ਼ੀ ਨਾਲ ਬੰਬ ਨਾਲ ਕੋਈ ਖੁਸ਼ੀ ਦਾ ਸੰਬੰਧ ਨਹੀਂ ਹੈ ਉਹ ਚਾਹੇ ਸਾਡੀ ਪ੍ਰਭਾਤ ਫੇਰੀ ਰਾਮ ਚੰਦਰ ਜੀ ਦੀ ਆਉਂਦੀ ਹੈ ਚਾਹੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਆਉਂਦੀ ਹੈ ਚਾਹੇ ਗੁਰੂ ਨਾਨਕ ਦੇਵ ਜੀ ਦੀ ਆਉਂਦੀ ਪਲੀਜ਼ ਬੰਬ ਨਾ ਚਲਾਇਆ ਕਰੋ ਇਹ ਜ਼ਿੰਦਗੀ ਲੈ ਸਕਦੇ ਨੇ ਦੇ ਹੀ ਨਹੀਂ ਸਕਦੇ ਮੈਂ ਛੋਟੇ ਛੋਟੇ ਬੱਚਿਆਂ ਦੇ ਹੱਥਾਂ 'ਚ ਬੰਬ ਚੱਲੇ ਦੇਖੇ ਨੇ ਪ੍ਰਭਾਤ ਫੇਰੀ ਵਾਲੇ ਦਿਨ ਇਹ ਚੀਜ਼ਾਂ ਦੁੱਖ ਦਿੰਦੀਆਂ ਨੇ ਮੈਨੂੰ ਬਹੁਤ ਜ਼ਿਆਦਾ ਮੈਨੂੰ ਲੱਗਦਾ ਭਾਅ ਜੀ ਮੈਸੇਜ ਲੋਕਾਂ ਨੂੰ ਬੜਾ ਕਲੀਅਰਲੀ ਕਨਵੇ ਹੋ ਗਿਆ ਹੋਣਾ ਮੇਰੀ ਬੇਨਤੀ ਹੈ ਬਾਕੀ ਤੁਹਾਡੀ ਮਰਜ਼ੀ ਹੈ ਮੰਨਣਾ ਨਾ ਮੰਨਣਾ ਮੇਰੀ ਬੇਨਤੀ ਹੈ ਕਿ ਆਪਣੇ ਚੌਗਿਰਦੇ ਦੇ ਵਿੱਚ ਹਮੇਸ਼ਾ ਸਾਫ਼ ਸੁਥਰਾ ਆਪਾਂ ਰੱਖੀਏ ਵਾਤਾਵਰਨ।